अस्सलाम वालेकुम फ्रेंड्स, मैं मोहम्मद काशिफ ते तुसी देख रहे हो काशिफ नाउ। उम्मीद है कि सब दोस्त खैरियत नाल होंगे। तो अज दी वीडियो दे विच मैं अपनी डेली रूटीन दे बारे दे विच दसांगा। मैं कोरिया दे विच वर्क वीजे ते काम कर रहा हाँ, तो अज मैं तुहानू अपनी फैक्ट्री का विजिट करवावांगा। तो दोस्तों, मैं अपने रिहायश दे विच हुण जा रहा काम ते। सुबह दा तकरीबन 8 बजे दा टाइम है। तो पाकिस्तान दे विच मैनू काफ़ी दोस्तों की फोन कॉल्स आंदियां सी कि बई तू कोरिया दे विच की काम कर रहे हैं। तो मैं सोचा कि इहदे उत्ते एक वीडियो बना ली जाए ताकि दोस्तों का भी जसस खत्म होए। हाँ जी, मेरे कोलीग मेरा वेट कर रहे थे। तो चलो जी, चलने फैक्ट्री। तो मेरी फैक्ट्री खुंजाम वैली दे विच है जी। तो मेरे एक रिहायश तो फैक्ट्री का तकरीबन सफ़र जोड़ा है वो 3.5 से 4 किलोमीटर है। तो तुसी देख सकते हो सराउंडिंग दे विच काफ़ी माउंटेन ने, तो बड़ा ही अच्छा मौसम है अज। पिछले हफ्ते मौसम बहुत सर्द सगा, काफ़ी बर्फबारी हुई 2 दिन मुसलसल, तो -20 ताईं टेंपरेचर चला गया जी। तो दोस्तों, आलमोस्ट फैक्ट्री आ गई है। तो साड़ी फैक्ट्री काफ़ी ऊंचाई ते है, तुसी वेखदे हो कि काफ़ी इत्थे स्लोप है। सर्दियां दे विच जदों अक्सर इत्थे बर्फबारी हो जाती है तो सानू गड्डी अपनी नीचे ही पार्क करनी पैंदी है। तो दोस्तों, सामने साड़ी बिल्कुल फ्रंट ते फैक्ट्री है कोरिया कोल्ड सिस्टम। तो इत्थे फ्रिजा वगैरह, फ्रीज़र, ये चीज़ा बन दियां ने। तो दोस्तों, सब ना पहले असी अपनी हाज़री लावांगे। इत्थे फिंगरप्रिंट हाज़री है, यह तुसी देख सकते हो। यह मैं हाज़री अपनी ला ली है। तो हुण इस तो बाद उपर ऑफिस च जा के अपना टेंपरेचर भी चेक करांगा, तो उहदी एंट्री भी करनी पएगी। यह सामोशील है जी, यानी दफ्तर है फैक्ट्री का। तो आओ अंदर चलते हैं। इत्थे तकरीबन जिन्हें भी वर्कर काम करते हैं, ये सब नू सुबह आन के पहले अपना फेवर चेक करके तो वो एंटर करना होंदा नाम दे सामने। केवल 19 दी वजह दे नाल इस सारी फैक्ट्री दे विच रूल है, तो रूल तुहानू पता कि कोरिया दे विच फॉलो करने पैंदे ने। तो दोस्तों, फ्रिजां दा रॉ मटीरियल पिया वा, स्टील वगैरह दीआं चादरां। तो असीं फैक्ट्री दे अंदर आ गए जी। यह कटिंग वाली मशीन है जिहदे उत्ते चादरां दी, स्टील दीआं दी कटिंग हुंदी है। NCT मशीन है जिन्हां दे उत्ते मुख्तलिफ डिज़ाइन वगैरह, जालियां दे कवर, दरवाजे, फ्रिजां दीआं साइडां वगैरह बणदीआं ने। तो दोस्तों, ज़्यादातर मैं इस मशीन ते काम करदा। ये बेंडिंग मशीन है जिते फ्रिजां वगैरह दे दरवाजे वगैरह ते उन्हां दे मुख्तलिफ पार्ट्स वगैरह बेंड किए जाते हैं। तो यह तुसी वेख सकते हो कि मैं एक फ्रिज का दराज बना रहा। तो दोस्तों, इस मशीन ते काम जड़ा है वो काफ़ी खतरनाक भी है। अगर थोड़ी जी लापरवाही हो जाए तो काफ़ी इंसान का नुकसान हो सकता है। तो इस तो इस मशीन के उत्ते काम करने लई मुकम्मल तौर पर चौकस रहना पैंदा। यह दराज की बेंडिंग हो रही है जेडे कि मुख्तलिफ फ्रिजा के साइड तो दराज भी लगते हैं। तो इधरली साइड पर आओ तो यह भी बेंडिंग मशीन है जी। ये उत्ते फ्रिजा दाइडा जड़िया है तो वो अंदर वाले डब्बे वो बेंड किए जाते हैं। तो इमरान भाई ये काम करते हैं, तो मेरे सीनियर भी ने।
ਇਹਨਾਂ ਨਾਲ ਤਜਰਬਾ ਯਾਨੀ ਕਾਫੀ ਹੈ ਇਸ ਫੈਕਟਰੀ ਦੇ ਵਿੱਚ 7 ਸਾਲ ਤਕਰੀਬਨ ਹੋ ਚੱਲੇ ਨੇ ਅਤੇ ਇਸ ਤੋਂ ਬਾਅਦ ਇਹ ਫਰਿੱਜਾਂ ਬੈਂਡ ਕਰਕੇ ਅਤੇ ਇੱਕ ਖੁਰਮੇ ਦੇ ਉੱਤੇ ਰੇਹੜੀ ਦੇ ਉੱਤੇ ਰੱਖ ਕੇ ਅਲੈਦਾ ਅਲੈਦਾ ਉਹਨਾਂ ਦੇ ਉੱਤੇ ਉਹਦੀ ਡਿਟੇਲ ਲਿਖੀ ਹੁੰਦੀ ਹੈ ਅਤੇ ਇੱਕ ਇੱਕ ਫਰਿੱਜ ਹਰ ਖਾਨੇ ਦੇ ਵਿੱਚ ਅਲੈਦਾ ਰੱਖ ਦਿੱਤੀ ਜਾਂਦੀ ਹੈ ਅਤੇ ਇਹ ਵੈਲਡਿੰਗ ਵਾਲੇ ਖਾਤੇ ਜਿੱਥੇ ਫਰਿੱਜ ਅਸੈਂਬਲ ਹੁੰਦੀ ਹੈ ਉੱਥੇ ਆ ਜਾਂਦੀ ਹੈ। ਅਤੇ ਦੋਸਤੋ ਇਹ ਅਗਲਾ ਡਿਪਾਰਟਮੈਂਟ ਆ ਗਿਆ ਜਿਹਦੇ ਵਿੱਚ ਫਰਿੱਜਾਂ ਵਗੈਰਾ ਅਸੈਂਬਲ ਹੁੰਦੀਆਂ ਨੇ ਅਤੇ ਇਹ ਦੇਖ ਲਓ ਤੁਸੀਂ ਹਰ ਖਾਨੇ ਦੇ ਵਿੱਚ ਅਲੈਦਾ ਅਲੈਦਾ ਮੁਖਤਲਿਫ ਸਾਈਜ਼ਾਂ ਦੀਆਂ ਫਰਿੱਜਾਂ ਨੇ ਇਹ ਇੱਥੇ ਅਸੈਂਬਲ ਕੀਤੀਆਂ ਜਾਂਦੀਆਂ ਨੇ। ਇਸ ਡਿਪਾਰਟਮੈਂਟ ਦੇ ਵਿੱਚ 4 ਵਰਕਰ ਕੰਮ ਕਰ ਰਹੇ ਨੇ, 3 ਕੋਰੀਅਨ ਨੇ ਅਤੇ 1 ਸਾਡੇ ਪਾਕਿਸਤਾਨੀ ਵਸੀਮ ਭਾਈ ਨੇ, ਉਹ ਵੀ ਇਸ ਖਾਤੇ ਦੇ ਵਿੱਚ ਕੰਮ ਕਰਦੇ ਨੇ। ਅਤੇ ਇਹ ਫਰਿੱਜ ਮੁਕੰਮਲ ਤਿਆਰ ਹੋ ਗਈ ਹੈ ਅਤੇ ਅੱਗੇ ਇਹ ਕੈਮੀਕਲ ਵਾਲੇ ਖਾਤੇ ਜਾਏਗੀ ਫਲਪੋ ਦੇ ਵਿੱਚ। ਜੇ ਅਤੇ ਦੋਸਤੋ ਇਹ ਵੈਲਡਿੰਗ ਡਿਪਾਰਟਮੈਂਟ ਆ ਗਿਆ ਜਿਹਦੇ ਵਿੱਚ ਫਰਿੱਜਾਂ ਦੇ ਦਰਵਾਜ਼ੇ ਔਰ ਮੁਖਤਲਿਫ ਜਿਹੜੇ ਉਹਦੇ ਪਾਰਟਸ ਵਗੈਰਾ ਉਹ ਵੈਲਡ ਹੁੰਦੇ। ਇੱਥੇ ਵੀ ਇੱਕ ਕੋਰੀਅਨ ਕੰਮ ਕਰ ਰਿਹਾ, ਵੈਲਡਿੰਗ ਕਰ ਰਿਹਾ ਪਾਰਟਸ। ਅਤੇ ਇਹ ਜੀ ਦਰਵਾਜ਼ਿਆਂ ਦਾ ਰਿਪੋਰਟ ਆ ਗਿਆ ਜੀ। ਅਤੇ ਇਸ ਦੇ ਵਿੱਚ 2 ਵਰਕਰ ਕੰਮ ਕਰ ਰਹੇ ਨੇ, ਇੱਕ ਖਾਤੂਨ ਹੈ ਅਤੇ ਇੱਕ ਪਾਕਿਸਤਾਨੀ ਸਾਡਾ ਭਾਈ ਹੈ ਖੁਰਮ ਭਾਈ। ਅਤੇ ਇਹ ਦਰਵਾਜ਼ਾ ਮੁਕੰਮਲ ਕੈਮੀਕਲ ਭਰ ਕੇ ਤਿਆਰ ਹੋ ਗਿਆ ਹੈ, ਇਹ ਤੁਸੀਂ ਵੇਖ ਸਕਦੇ ਹੋ ਸਟੀਲ ਦਾ ਦਰਵਾਜ਼ਾ। ਅਤੇ ਇਹਦੀ ਹੁਣ ਕੈਮੀਕਲ ਭਰਨ ਤੋਂ ਬਾਅਦ ਇਹਦੀ ਸਫਾਈ ਵਗੈਰਾ ਹੋ ਰਹੀ ਹੈ। ਅਤੇ ਇਸ ਮਸ਼ੀਨ ਦੇ ਵਿੱਚ ਕੈਮੀਕਲ ਭਰਿਆ ਜਾਂਦਾ ਦਰਵਾਜ਼ਿਆਂ ਦੇ ਵਿੱਚ ਅਤੇ ਉਸ ਤੋਂ ਬਾਅਦ ਕੈਮੀਕਲ ਭਰ ਕੇ ਉਸ ਤੋਂ ਬਾਅਦ ਇਹਦੀ ਬਾਹਰ ਦੀ ਰਬੜ ਜਿਹੜੀ ਹੈ ਉਹ ਫਿੱਟ ਕੀਤੀ ਜਾਂਦੀ ਹੈ। ਅਤੇ ਦੋਸਤੋ ਕੋਵਿਡ-19 ਦੀ ਵਜ੍ਹਾ ਨਾਲ ਅੱਜ ਕੱਲ੍ਹ ਕੰਮ ਕੁਛ ਕੋਰੀਆ ਦੇ ਵਿੱਚ ਵੀ ਘਟੇ ਹੋਏ ਨੇ ਅਤੇ ਇਹ ਸਾਰੀ ਵੀਡੀਓ ਜਿਹੜੀ ਹੈ ਉਹ ਮੈਂ ਤਕਰੀਬਨ ਦੌਰਾਨੇ ਡਿਊਟੀ ਬਣਾ ਰਿਹਾ। ਦੋਸਤੋ ਇਸ ਡਿਪਾਰਟਮੈਂਟ ਦੇ ਵਿੱਚ ਕੈਮੀਕਲ ਭਰਿਆ ਜਾਂਦਾ ਫਰਿੱਜਾਂ ਦੇ ਵਿੱਚ ਅਤੇ ਉਹਨਾਂ ਦੇ ਜਿੱਥੇ ਫੁੱਟ ਲੱਗਣੇ ਹੁੰਦੇ ਉਹਨਾਂ ਦੀਆਂ ਪਲੇਟਾਂ ਅਤੇ ਪਾਣੀ ਦੇ ਐਗਜ਼ਿਟ ਲਈ ਜਿਹੜੀ ਹੈ ਉਹ ਪ੍ਰੈਸ਼ਰੇ ਉਹ ਫਿੱਟ ਕੀਤੀ ਜਾਂਦੀ ਹੈ। ਅਤੇ ਉਸ ਤੋਂ ਬਾਅਦ ਨੈਕਸਟ ਡਿਪਾਰਟਮੈਂਟ ਆ ਜਾਂਦੀ ਹੈ, ਇੱਥੇ ਫੁੱਟ ਵਗੈਰਾ ਫਰਿੱਜਾਂ ਦੇ ਲੱਗਦੇ ਨੇ, ਫਰਿੱਜਾਂ ਦੇ ਦਰਵਾਜ਼ੇ ਅਤੇ ਉਹਨਾਂ ਦੇ ਦਰਾਜ਼ ਵਗੈਰਾ ਲੱਗਦੇ ਨੇ। ਅਤੇ ਅੰਦਰ ਜਿੱਥੇ ਦਰਾਜ਼ ਲੱਗ ਫਿੱਟ ਹੋਣਾ ਹੁੰਦਾ ਅਤੇ ਉਹਦੇ ਅੰਦਰ ਵੀ ਪਾਰਟਸ ਵਗੈਰਾ ਲੱਗਦੇ ਨੇ, ਇਹ ਤੁਸੀਂ ਵੇਖ ਸਕਦੇ ਹੋ। ਇੱਥੇ ਇੱਕ ਚਾਈਨੀਜ਼ ਆਦਮੀ ਕੰਮ ਕਰਦਾ, ਕਾਫੀ ਏਜ ਦਾ ਹੈ। ਇੱਧਰਲੀ ਸਾਈਡ 'ਤੇ ਸਾਡੇ ਮੈਨੇਜਰ ਸਾਹਿਬ ਬੈਠੇ ਹੁੰਦੇ ਨੇ ਜਿਹੜੇ ਕਿ ਕੰਪਰੈਸਰ ਵਗੈਰਾ ਦੀ ਫਿਟਿੰਗ ਕਰਕੇ ਅਤੇ ਉਹ ਮਸ਼ੀਨਾਂ ਮੁਕੰਮਲ ਕਰਕੇ, ਇਹ ਦੇਖੋ ਮੁਕੰਮਲ ਮਸ਼ੀਨਾਂ ਬਣੀਆਂ ਪਈਆਂ ਨੇ, ਇਹਨਾਂ ਨੂੰ ਤਿਆਰ ਕਰਕੇ ਅਗਲੇ ਡਿਪਾਰਟਮੈਂਟ ਦੇ ਵਿੱਚ ਭੇਜ ਦਿੰਦੇ ਨੇ। ਆਖਰੀ ਡਿਪਾਰਟਮੈਂਟ ਹੈ ਯਾਨੀ ਇਹਦੇ ਵਿੱਚ ਦਰਾਜ਼ ਵਗੈਰਾ ਦਰਵਾਜ਼ੇ ਫਿੱਟ ਹੋ ਗਏ ਅਤੇ ਮਸ਼ੀਨਾਂ ਦੇ ਵਿੱਚ ਜਿਹੜੀਆਂ ਹੈ ਕੰਪਰੈਸਰ ਦੇ ਵਿੱਚ ਉਹ ਗੈਸ ਵਗੈਰਾ ਦੀ ਫਿਲਿੰਗ ਹੋਏਗੀ। ਉਸ ਤੋਂ ਬਾਅਦ ਉਹਨੂੰ ਮੁਕੰਮਲ ਚੈੱਕ ਕਰਕੇ ਉਹਦੇ ਕਵਰ ਵਗੈਰਾ ਫਿੱਟ ਕਰ ਦਿੱਤੇ ਜਾਣਗੇ ਇੱਥੇ, ਅਤੇ ਇਸ ਤੋਂ ਬਾਅਦ ਇਹ ਫਰਿੱਜ ਮੁਕੰਮਲ ਤਿਆਰ ਹੋ ਜਾਂਦੀ ਹੈ। ਸੋ ਇਹ ਫਰਿੱਜਾਂ ਸ਼ਿਕਡੰਗ ਦੇ ਵਿੱਚ ਯਾਨੀ ਰੈਸਟੋਰੈਂਟ ਦੇ ਵਿੱਚ ਜ਼ਿਆਦਾਤਰ ਇਸਤੇਮਾਲ ਹੁੰਦੀਆਂ ਨੇ ਅਤੇ ਸਟੋਰਾਂ ਦੇ ਵਿੱਚ ਵੀ ਇਸਤੇਮਾਲ ਹੁੰਦੀਆਂ ਨੇ ਅਤੇ ਮੁਖਤਲਿਫ ਸਾਈਜ਼ਾਂ ਦੇ ਵਿੱਚ ਜਿੱਦਾਂ ਦਾ ਕਸਟਮਰ ਕਹਿੰਦਾ ਉੱਦਾਂ ਦੀ ਫਰਿੱਜ ਤਿਆਰ ਹੋ ਜਾਂਦੀ ਸਾਡੀ ਫੈਕਟਰੀ। ਇਹ ਮੁਕੰਮਲ ਫਰਿੱਜ ਤਿਆਰ ਹੈ ਅਤੇ ਪੈਕਿੰਗ ਲਈ ਰੈਡੀ ਹੈ। ਅਤੇ ਇਹ ਤਕਰੀਬਨ ਜਿਹੜੀ ਹੈ ਉਹ ਫਰਿੱਜ ਮੁਖਤਲਿਫ ਸਾਈਜ਼ਾਂ ਦੀ ਹੈ, ਤਕਰੀਬਨ 8 ਤੋਂ ਇਹ 12-13 ਲੱਖ ਰੁਪਏ ਤਾਈਂ ਕੋਰੀਅਨ ਵਨ ਤਾਈਂ ਮਿਲ ਜਾਂਦੀ ਹੈ। ਅਤੇ ਜਿਹੜੀ ਫੁੱਲ ਸਾਈਜ਼ ਦੀ ਫਰਿੱਜ ਲੱਗੀ ਹੋਈ ਹੈ ਰੱਖ ਫਰਿੱਜ, ਇਹ ਤਕਰੀਬਨ 18 ਲੱਖ ਰੁਪਏ ਦੀ। ਅਤੇ ਦੋਸਤੋ ਫਾਈਨਲ ਫਰਿੱਜਾਂ ਮਤਲਬ ਆਪਣੇ ਕਸਟਮਰ ਵੱਲ ਜਾਣ ਲਈ ਤਿਆਰ ਨੇ। ਉਮੀਦ ਹੈ ਦੋਸਤੋ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਏਗੀ।